सिख धर्म च छेवें गुरु धन धन साहब श्री गुरु हरगोबिंद साहब जी ने मीरी ते पीरी दो कृपाणा की एक रवायत कायम की सी, चालू शुरू की सी, जिसे चलदियां मजलूमां की राखी लई मीरी ते पीरी कृपाणा धारण की गई सन। अज असी पहुंचे हाँ तरन तारण के पिंड रसूलपुर विखे, जिथे दो भरा ने जो अपनी कृपाणा का म्याना चढ़ाने का काम करते हैं। किन्ने चिर तों काम करते पे ने, कहड़ी कहड़ी कृपाण होंदी आ, इहदे बारे असी पूरी जानकारी लवेंगे। साडे नाल इस वेले मौजूद ने सरदार अमरजीत सिंह, जो कि म्याना दे जो कि कृपाणा दे म्याना चढ़ाने का काम करते हैं। असी नूं जानकारी लवेंगे। अमरजीत सिंह जी, सांझा टीवी तुहाडा स्वागत है जी। कृपाणा दा काम जिहड़ा सब तो पहला तो साडे परदादा जी करदे हुंदे सीगे, सरदार मगर सिंह जी, ते ओह कृपाणा बनाउंदे सीगे, म्यान वी पाउंदे सीगे। उस तों बाद असी फर्नीचर दा काम करदे सीगे, तो फिर साढ़े मन च भी यह शौक सीगा कि असी भी अपने पुरखियां की जिहड़ी रवायत आ उहनूं कायम रखीए। इस करके असी फिर कृपाण तो नहीं सी बना सकते क्योंकि असी लोहे का काम नहीं सी करते, तो फिर असी लक्कड़ का काम करन करके म्याना पाउणियां शुरू करतियां। फिर म्याना असी वधिया पाईआं कि जिहड़ियां मतलब कि आम बाजार च ना मिलन, उह वाले म्यान असी पाउंदे आ, ते कृपाण भी जिहड़ी उह वी असी वधिया नूं म्यान पाउंदे आ, माड़ी कृपाण नूं म्यान वी नहीं असी पाउंदे। ते इस करके महाराज की कृपा जी वधिया ही करी दी अपने वालों। साडे दर्शकां नूं जानकारी दिओ भी कि कृपाण हुंदी आ जिहड़ी इह अपना वरतों च लिआंदी जांदी आ। तुसीं तुहाडे कोल मैं देखिआ तुहाडे कोल कृपाणा काफ़ी पईआं ने, सानूं वी इहदे बारे पूरी जानकारी नहीं हैगी, तुसीं सानूं थोड़ी दर्शकां नूं जानकारी दिओ भी कि कृपाण हैगी इहदे बारे। हांजी, इह पुरातन शस्त्र आ जी, इहदा शस्त्र दा नाम सुरोही आ जी। इह जंगी शस्त्र आ, इहदे नाल जंगां वी लड़ियां गईआं। इहदे उपर आ तीन मैडल ने, यह मैडल तुसी देख रहे हो गए। ये उपर जिहड़ा कोई जंग जित जाती सी, मुहिम जित के आते सूरमे, फिर उन्होंने यह कृपाण के उपर मैडल मिलता सीगा। यह सुरोही शस्त्र है जी। फिर इस तो अगे यह भी जंगी शस्त्र है जी, पुरातन आ। यह नगोचा जी, ये शस्त्र का नाम नगोचा। कितने जी यह जंग च वरत्या जाता जी, पुराना मतलब जंग च वरत्या जा चुका शस्त्र है जी। इनू म्यान पाउणा आया इनू ज्यादातर कि वरतों कर ये पुरातन सिंघां दे कृपाण है जी। हाँ जी, इक तर कुछ कृपाण एक होर कोई जी उहदे बारे दस दिंदे जी। ए टेगा जी, ए टेगा, ए दल बाबा बिधी चंद जी, सुर सिंह वाले बाबा जी, बाबा दया सिंह होना की फैक्ट्री अमृतसर, उत्थों का बनया होया टेगा वा। कोई सिंपल म्यान हुंदा वा ओ 5 दिन च भी चढ़ जांदा वा, कोई म्यान हुंदा वा ओनू 20 दिन भी लग जांदे, महीना महीना भी लग जांदा वा। मतलब कि जिस तरह की कोई मीनाकारी करवाएगा ओना टाइम लगेगा कृपाण ते। ਤੇ ਜਿਹੜੀਆਂ ਬਾਕੀ ਜਿਹੜੀਆਂ ਕਿਰਪਾਨਾਂ ਹੈਗੀਆਂ, ਇਹ ਜਿਹੜੀਆਂ ਮਿਆਨਾ ਤੇ ਬਣਾਈਆਂ, ਇਹ ਕਿਹੜੀ ਲੱਕੜ ਦੀਆਂ ਬਣਦੀਆਂ ਨੇ ਜੀ? ਇਹ ਦੇਖੋ ਜੀ, ਇਹ ਹੈਗੀ ਕਿਰਪਾਨ, ਇਹ ਨਾਗਪੁਰੀ ਸਾਗਵਾਨ ਆ ਜੀ। ਹਾਂਜੀ, ਇਹ ਵਾਲੀ ਕਿਰਪਾਨ ਇਹ ਨਾਗਪੁਰੀ ਸਾਗਵਾਨ ਆ, ਤੇ ਇਹਨੂੰ ਉੱਪਰ ਚਿੱਟੇ ਪਿੱਤਲ ਦਾ, ਚਿੱਟੇ ਤਾਂਬੇ ਦਾ ਇਹਨੂੰ ਠੋਕਰ ਮੋਰਾ ਚੜਿਆ ਹੋਇਆ ਵਾ। ਇਹ ਜਿਹੜੀ ਕਿਰਪਾਨ, ਇਹ ਵਾਲੀ ਕਿਰਪਾਨ ਜਿਹੜੀ ਆ ਇਹ ਐਵਰੀਕੋਸਟਨ ਸਾਗਵਾਨ ਦੀ ਆ, ਤੇ ਇਹ ਵੀ ਬਹੁਤ ਸ਼ਾਨਦਾਰ ਮਿਆਨ ਚੜਿਆ ਹੋਇਆ ਇਹਨੂੰ। ਇਹ ਦੇਖੋ, ਇਹ ਸ਼ੇਰ ਦੇ ਮੂੰਹ ਬਣੇ ਹੋਏ ਨੇ ਉੱਪਰ, ਖੰਡਾ ਵੀ ਬਣਿਆ ਹੋਇਆ ਵਾ। ਇਹ ਜਿਹੜੀ ਕਿਰਪਾਨਾਂ ਇਹ ਸਾਰੀਆਂ ਪੁਰਾਤਨ ਕਿਰਪਾਨਾਂ ਵਾ, ਤੇ ਉਹਨਾਂ ਤੇ ਮਿਆਨਾ ਚੜਾਈ ਗਈ? ਨਹੀਂ ਜੀ, ਸਾਰੀਆਂ ਪੁਰਾਤਨ ਨਹੀਂ ਆ, ਇਹ ਨਵੀਆਂ ਕਿਰਪਾਨਾਂ ਨੂੰ ਵੀ ਅਸੀਂ ਪਾਉਂਦੇ ਹਾਂ, ਪਰ ਵਧੀਆ ਕਿਰਪਾਨ ਬਣੀ ਹੋਵੇ। ਤੁਹਾਨੂੰ ਦੱਸਿਆ ਨਾ ਕਿ ਦਲ ਬਾਬਾ ਬਿਧੀ ਚੰਦ ਜੀ ਉਹਨਾਂ ਦੀ ਫੈਕਟਰੀ ਆ ਅੰਮ੍ਰਿਤਸਰ, ਉੱਥੇ ਬਹੁਤ ਵਧੀਆ ਕਿਰਪਾਨਾਂ ਬਣਦੀਆਂ ਨੇ। ਜਾਂ ਫਿਰ ਆਪਣੇ ਬੁੱਢੇ ਦਲ ਵਾਲੇ, ਉਹਨਾਂ ਦੀ ਫੈਕਟਰੀ ਹੈਗੀ ਆ, ਉੱਥੇ ਵੀ ਬਹੁਤ ਵਧੀਆ ਕਿਰਪਾਨਾਂ ਬਣਦੀਆਂ ਨੇ। ਅਸੀਂ ਇਸ ਤਰ੍ਹਾਂ ਵਧੀਆ ਕਿਰਪਾਨਾਂ ਨੂੰ ਹੀ ਮਿਆਨ ਪਾਉਂਦੇ ਹਾਂ। ਇਹਨਾਂ ਦੇ ਦੂਜੇ ਬ੍ਰਦਰ ਸਰਦਾਰ ਦਵਿੰਦਰ ਸਿੰਘ ਜੀ, ਉਹ ਵੀ ਸਾਡੇ ਨਾਲ ਮੌਜੂਦ ਰਹੇ।
ਅਸੀਂ ਉਹਨਾਂ ਵੀ ਗੱਲਬਾਤ ਕਰਾਂਗੇ ਇਹਦੇ ਬਾਰੇ ਵੀ ਕੀ ਕਿਰਪਾਨਾਂ ਨੇ ਅਤੇ ਕਿੰਨਾ ਤਿਆਰ ਹੁੰਦਾ ਵਾ, ਕਿਹੜੀ ਕਿਹੜੀ ਲੱਕੜ ਯੂਜ਼ ਕੀਤੀ ਜਾਂਦੀ ਹੈ। ਦਵਿੰਦਰ ਜੀ, ਇਹ ਜਿਹੜੀ ਕਿਰਪਾਨਾਂ ਹੈਗੀਆਂ ਕਿਹਦੀ ਕੀ ਕੀਮਤ ਹੈਗੀ ਹੈ, ਕਿੰਨੀ ਕੁ ਕੀਮਤ ਇਹਦੀ ਹੈਗੀ? ਇਹ ਕੀਮਤ ਦੇਖੋ ਜੀ, ਤਕਰੀਬਨ 2000-2500 ਤੋਂ ਲੈ ਕੇ ਜਿਹੜੀ ਪਲੇਨ ਕਿਰਪਾਨ ਹੈ ਆਪਣੀ, ਅਤੇ ਬਾਕੀ ਉਹਦੇ ਵਰਕ 'ਤੇ ਕੰਮ ਕਰਦਾ, ਡਿਪੈਂਡ ਕਰਦਾ ਵੀ ਮਤਲਬ ਕਿ ਕਢਾਈ ਵਾਲੀ ਹੈ, ਕਿੰਨੀ ਕਢਾਈ ਹੈਵੀ ਹੈ, ਕਿੰਨੀ ਕੁ ਲਾਈਟ ਹੈ, ਉਹ ਰੇਟ ਉਹ 'ਤੇ ਡਿਪੈਂਡ ਕਰਦਾ। ਇਸ ਤਰ੍ਹਾਂ 2500 ਤੋਂ ਲੈ ਕੇ ਤਕਰੀਬਨ 8-10 ਹਜ਼ਾਰ, 25 ਹਜ਼ਾਰ, 50 ਹਜ਼ਾਰ ਗਾਂ, ਜੇ ਆਪਾਂ ਕੰਮ ਹੋਰ ਮਹਿੰਗਾ ਕਰਵਾਵਾਂਗੇ ਤਾਂ ਗਾਂ ਮਤਲਬ ਕਿ ਮਹਿੰਗਾ ਹੋ ਜਾਏਗਾ। ਮਤਲਬ ਕਿ ਇਹਦੀ ਕੀਮਤ ਕੋਈ ਲਿਮਿਟ ਦੇਣੀ ਹੈ ਵੀ ਇਤਨੇ ਲੈ ਕੇ ਇੱਥੇ ਤੱਕ ਹੈਗੀ ਹੈ। ਮਤਲਬ ਜਿਸ ਤਰ੍ਹਾਂ ਕਿਸੇ ਦਾ ਕੋਈ ਸ਼ੌਂਕ ਹੈਗਾ ਵੀ ਮੈਂ ਇੱਦਾਂ ਦੀ ਬਣਾਉਣੀ ਆ, ਕੋਈ ਸੋਨਾ ਚੜਾਉਣਾ ਵਾ ਜਾਂ ਤਾਂ ਚਾਂਦੀ ਲੈਣੀ ਹੈ ਜਾਂ ਪਿੱਤਲ ਲੈਣਾ ਵਾ, ਉਸੇ ਹਿਸਾਬ ਨਾਲ ਦੀ ਕੀਮਤ ਫਿਰ ਤੈਅ ਕੀਤੀ ਜਾਂਦੀ ਹੈ। ਹਾਂ, ਉਸ ਹਿਸਾਬ ਨਾਲ ਕੀਮਤ ਤਾਂ ਚੜ੍ਹ ਜਾਂਦੀ ਹੈ, ਕਿੰਨਾ ਕੁ ਉਹਨੇ ਉੱਤੇ ਸੋਨਾ ਲਵਾਉਣਾ ਹੈ, ਜਾਂ ਆਪਣੀ ਨੋਰਮਲ ਜਿਸ ਤਰ੍ਹਾਂ ਪਲੇਨ ਤੁਹਾਨੂੰ ਦੱਸਿਆ ਕਿ 2100 ਦੀ ਸਟਾਰਟ ਹੋ ਜਾਂਦੀ ਆ, ਉਸ ਤੋਂ ਬਾਅਦ ਜੇ ਨੋਰਮਲ ਕਢਾਈ ਹੋਵੇ ਤਾਂ ਆਪਣੀ ਤਕਰੀਬਨ 8-10 ਹਜ਼ਾਰ, 12 ਹਜ਼ਾਰ, 15 ਹਜ਼ਾਰ, ਜਿੰਨੇ ਆਮ ਰੱਖਣੀ ਹੈ। ਅਤੇ ਬਾਕੀ ਅੱਗੋਂ ਫਿਰ ਸੋਨਾ ਚਾਂਦੀ ਵਾਲੀ ਗੱਲ ਤੁਰ ਪੈਂਦੀ ਹੈ, ਜਿੰਨਾ ਕਿਸੇ ਨੇ ਲਵਾਉਣਾ ਉਸ ਹਿਸਾਬ ਨਾਲ, ਮੁੱਠੀ 'ਤੇ ਲਵਾਉਣਾ ਜਾਂ ਮਿਆਨ 'ਤੇ ਵਿੱਚ ਲਾਉਣਾ ਜਾਂ ਮੋਹਰਾ ਠੋਕਰ ਬਣਾਉਣਾ, ਉਹ ਫਿਰ ਵਰਕ ਦੇ ਹਿਸਾਬ ਨਾਲ ਡਿਪੈਂਡ ਕਰਦਾ ਰੇਟ। ਜਿਹੜੀਆਂ ਇਹ ਕਿਰਪਾਨਾਂ ਜਿਹੜੀਆਂ ਤੁਸੀਂ ਮਿਆਨਾ ਚੜ੍ਹ ਕਹਿੰਦੇ ਹੋ, ਇਹ ਆਪਣੇ ਸਿਰਫ ਇਸ ਦੇਸ਼ ਤੱਕ ਜਾਂ ਸੰਪਰਦਾਇ ਤੱਕ ਰਹਿੰਦੀਆਂ ਜਾਂ ਬਾਹਰ ਵੀ ਜਾਂਦੀਆਂ ਨੇ? ਨਹੀਂ, ਬਾਹਰ ਜਾਂਦੀਆਂ ਕਿਰਪਾਨਾਂ ਸਾਡੀਆਂ ਜੀ, ਇੰਡੀਆ ਦੇ ਵਿੱਚ ਕਾਫੀ ਜਗ੍ਹਾ ਹੈ, ਬਾਕੀ ਬਾਹਰੋਂ ਵੀ ਸਾਨੂੰ ਲੋਕ ਆਰਡਰ ਕਰਦੇ ਨੇ ਅਤੇ ਬਾਹਰ ਵੀ ਭੇਜੀਆਂ, ਕਾਫੀ ਕਾਫੀ ਦੇਰ ਤੋਂ ਭੇਜ ਰਹੇ ਹਾਂ, ਅੱਜ ਨਹੀਂ, ਕਾਫੀ ਦੇਰ ਤੋਂ ਜਾ ਰਹੀਆਂ ਕਿਰਪਾਨਾਂ ਬਾਹਰ ਵੀ। ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਪ੍ਰੋਫੈਸ਼ਨ 'ਚ? ਤਕਰੀਬਨ 20 ਸਾਲ ਹੋ ਹੀ ਗਏ ਨੇ ਸਾਨੂੰ ਇਹ ਕਿਰਪਾਨਾਂ ਤਿਆਰ ਕਰਦਿਆਂ ਨੂੰ। ਫੈਮਿਲੀ ਵਿੱਚ ਤੁਹਾਡੇ ਹੁਣ ਪਰਿਵਾਰ 'ਚ ਕੌਣ ਕੌਣ ਨੇ? ਸਾਡੀ ਫੈਮਿਲੀ 'ਚ ਅਸੀਂ 2 ਬ੍ਰਦਰ ਹੈ, ਸਾਡੇ ਫਾਦਰ ਸਾਹਿਬ ਨੇ ਅਤੇ ਬੱਚੇ ਨੇ ਸਾਡੇ, ਉਹ ਛੋਟੇ ਨੇ, ਚਲੋ ਪੜ੍ਹਦੇ ਨੇ, ਅਤੇ ਬਾਕੀ ਮੇਰੀ ਇਹ ਵੀ ਹੈਗੀ ਆ ਕਿ ਆਪਣੇ ਜਿਹੜੇ ਬੱਚੇ ਉਹ ਸਾਡਾ ਜੋ ਵੀ ਹੈ ਕੰਮ ਨੂੰ ਅੱਗੇ ਤੋਰਨ, ਅਤੇ ਹੁਣ ਚਲੋ ਪੜ੍ਹਦੇ ਨੇ, ਆਪਣੇ ਜੋ ਵੀ ਇੰਨਾ ਕੰਮ ਵੱਡੇ ਹੋਏ ਕਰਨਾ, ਅਤੇ ਇਹ ਵੀ ਜਿਹੜਾ ਨਾ ਕੰਮ ਥੋੜ੍ਹਾ ਤੋਰੀ ਰੱਖਣ, ਕਿਉਂਕਿ ਇਹ ਚੀਜ਼ ਖਤਮ ਨਾ ਹੋ ਪਾਏ, ਜਿਸ ਤਰ੍ਹਾਂ ਅਸੀਂ ਆਪਣੇ ਦਾਦੇ ਪੜਦਾਦਾ ਜੀ ਦੀ ਆਪਣੀ ਸਾਂਭ ਰੱਖੀ ਹੋਈ ਆ, ਅਤੇ ਮੈਂ ਚਾਹੁੰਦਾ ਕਿ ਇਹ ਵੀ ਥੋੜ੍ਹਾ ਅੱਗੇ ਸਾਡੀ ਰਵਾਇਤ ਜਿਹੜੀ ਤੋਰਨ, ਅਤੇ ਤਾਂ ਹੀ ਸਹੀ ਆ। ਜੀ, ਤੁਹਾਡੇ ਕੋਲ ਇੱਥੇ ਇੱਕ ਖੰਜਰ ਹੀ ਪਿਆ ਵਾ, ਥੋੜ੍ਹੀ ਸਾਡੇ ਦਰਸ਼ਕਾਂ ਨੂੰ ਉਹਦੇ ਬਾਰੇ ਦੱਸਿਓ ਵੀ ਇਹ ਜਿਹੜਾ ਖੰਜਰ ਹੈਗਾ ਕੀ ਹੈਗਾ? ਇਹ ਸ਼੍ਰੀ ਸਾਹਿਬ ਹੈ ਜਿਹਨੂੰ ਆਪਾਂ ਗਲੇ 'ਚ ਵੀ ਗਾਤਰੇ 'ਤੇ ਪਾ ਸਕਦੇ ਹਾਂ, ਛੋਟਾ ਸ਼੍ਰੀ ਸਾਹਿਬ ਹੈ, ਅਤੇ ਇਹ ਕੰਪਲੀਟ ਤਿਆਰ ਹੈ, ਬਾਕੀ ਇਹਦੇ 'ਚ ਮੋਹਰਾ ਠੋਕਰ ਵੀ ਉੱਤੇ ਚੜ੍ਹਦਾ, ਇਹ ਪਲੇਨ 'ਚ ਬਣਾਈ ਹੋਈ ਆ, ਇੱਥੇ ਮੋਹਰਾ ਠੋਕਰ ਵੀ ਚੜ੍ਹ ਸਕਦਾ ਇਹਨੂੰ। ਹੋਰ ਵੀ ਕੋਈ ਇੱਦਾਂ ਦੀ ਕੋਈ ਜੇ ਕੋਈ ਤੁਹਾਨੂੰ ਕੋਈ ਤਿਆਰ ਕਰਦੇ ਕੋਈ? ਇਹ ਵੇਖੋ ਜੀ, ਇਹ ਟਾਹਲੀ ਦੀ ਲੱਕੜ ਹੈ, ਹਾਂਜੀ, ਪਿਓਰ ਟਾਹਲੀ ਦੀ ਲੱਕੜ, ਇਹ ਲੱਕੜ ਇੱਕ ਕਾਲੀ ਲੱਕੜ ਨਹੀਂ ਹੈ, ਇਹ ਬਰਾਊਨ ਲੱਕੜ ਹੁੰਦੀ ਹੈ, ਠੀਕ ਹੈ ਜੀ, ਇਹ ਬਰਾਊਨ ਦੇ ਵਿੱਚ ਇੱਕ ਰੇਸ਼ਾ ਵੀ ਬੜਾ ਵਧੀਆ ਤਰੀਕੇ ਨਾਲ ਆਉਂਦਾ ਹੈ, ਇਹ ਜੇ ਅਨਕੰਪਲੀਟ ਹੈ, ਇਹ 'ਤੇ ਪੋਲਿਸ਼ ਹੋਣੀ ਹੈ ਜੇ ਮੋਹਰਾ ਠੋਕਰ ਚੜ੍ਹਨਾ ਹੈ, ਠੀਕ ਹੈ। ਇਹਨੂੰ ਕੋਈ ਤੁਸੀਂ ਕੋਈ ਦਵਾਈ ਵਗੈਰਾ ਜਾਂ ਕੋਈ ਪੋਲਿਸ਼ ਵਗੈਰਾ ਕਿਸ ਤਰ੍ਹਾਂ ਲਾਉਂਦੇ, ਇਹਦੀ ਖਰਾਬ ਨਹੀਂ ਹੁੰਦੀ ਫਿਰ ਕਿਸ ਤਰ੍ਹਾਂ? ਦਵਾਈ ਨਹੀਂ, ਇਹਨੂੰ ਅਸੀਂ ਸਿਰਫ ਪੋਲਿਸ਼ ਕਰਦੇ ਹਾਂ, ਪੋਲਿਸ਼ ਜਿਹੜੀ ਆ ਹੈਂਡਵਰਕ ਵੀ ਹੁੰਦਾ, ਫਿਰ ਸਪਰੇਅ ਨਾਲ ਹੁੰਦੀ ਆ, ਅਤੇ ਵਧੀਆ ਲੱਕੜ ਜਿਹੜੀ ਉਹਨੂੰ ਦਵਾਈ ਦੀ ਲੋੜ ਨਹੀਂ। ਕੋਈ ਤੁਸੀਂ ਸਭ ਤੋਂ ਮਹਿੰਗੀ ਕੋਈ ਕਿਰਪਾਨ ਜੇ ਤੁਹਾਡੇ ਕੋਲ ਕਿਸੇ ਕੋਈ ਤਿਆਰ ਕਰਵਾਈ ਕਿਸੇ ਅਸੀਂ ਸਭ ਤੋਂ ਵੱਧ ਕੀਮਤ ਕਿੰਨੀ ਕਿੰਨੀ ਹੁੰਦੀ? ਇੱਕ ਇਹ ਕਿਰਪਾਨ ਹੈਗੀ ਹੈ ਜੀ, ਇਹਦੇ ਪਿੱਤਲ ਦੇ ਮੋਹਰਾ ਠੋਕਰ ਚੜ੍ਹੇ ਨੇ, ਹਾਂਜੀ, ਕਢਾਈ ਵਧੀਆ ਹੋਈ ਹੈ, ਇਹਨੂੰ ਸਾਗਵਾਨ ਦੀ ਲੱਕੜ ਲੱਗੀ ਹੋਈ ਹੈ, ਦੇਖੋ ਸਾਗਵਾਨ ਦੀ ਲੱਕੜ ਬਿਲਕੁਲ ਰੇਸ਼ਾ ਦਿਖ ਰਿਹਾ, ਫਿਰ ਆਪਾਂ ਇਹ ਵਾਲੀ ਪੋਲਿਸ਼ ਨੂੰ ਧੋ ਸਕਦੇ ਹਾਂ, ਇਹਨੇ ਖਰਾਬ ਕਦੀ ਨਹੀਂ ਹੋਣਾ। ਇਹਦੀ ਕੀ ਕੋਸਟ ਆਈ ਹੈ ਜੀ? ਇਹਦੀ ਜੀ 12,000 ਰੁਪਇਆ ਕੋਸਟ ਆਈ ਹੈ, ਕਿਉਂਕਿ ਇਹਦੇ ਆਪਣੇ ਇਹ ਮੋਹਰਾ ਠੋਕਰ ਨੋਰਮਲ ਨੇ, ਜੇ ਆਪਾਂ ਉਹ ਮਹਿੰਗੇ ਕਰ ਦਾਂਗੇ ਤਾਂ ਫਿਰ ਹੋਰ ਕੋਸਟ ਵੱਧ ਜਾਏਗੀ ਇਹਦੀ, ਬਾਕੀ ਇਹਦੇ 'ਚ ਟੇਗਾ ਬਹੁਤ ਵਧੀਆ ਪਿਆ ਹੋਇਆ, ਬਾਬਾ ਜੀ ਦੀ ਫੈਕਟਰੀ ਦਾ ਟੇਗਾ ਹੈ, ਇਹ ਵੀ ਬਾਬਾ ਜੀ ਸੋਰਸਿੰਗ ਦਾ ਜੀ, ਬਾਬਾ ਸੋਰਸਿੰਗ ਵਾਲਿਆਂ ਜੀ ਦੀ ਫੈਕਟਰੀ ਦਾ ਟੇਗਾ, ਇਹ ਦੇਖੋ ਪਲੱਸ ਮੋਹਰ ਲੱਗੀ ਹੋਈ ਹੈ, ਕਿਉਂਕਿ ਉਹ ਟੇਗੇ ਜਿਹੜੇ ਤਿਆਰ ਕਰਦੇ ਨੇ, ਕੋਈ ਕਿਰਪਾਨ ਕਰਦੇ ਨੇ, ਉੱਤੇ ਮੋਹਰ ਜ਼ਰੂਰ ਲਾਉਂਦੇ ਨੇ ਕਿ ਉਹਨਾਂ ਦੀ ਕੋਈ ਨਕਲ ਨਾ ਕਰ ਸਕੇ। ਸਾਡੇ ਸਰਦਾਰ ਸੰਤੋਸ਼ ਜੀ ਸਾਡੇ ਨਾਲ ਮੌਜੂਦ ਰਹੇ, ਜਿਹੜੇ ਦਵਿੰਦਰ ਸਿੰਘ ਅਤੇ ਅਮਰਜੀਤ ਸਿੰਘ ਦੇ ਪਿਤਾ ਜੀ ਨੇ, ਇਹ ਸਾਨੂੰ ਥੋੜ੍ਹਾ ਜਾਣਕਾਰੀ ਦੇਣਗੇ ਵੀ ਜਿਹੜੀ ਇਹ ਰਵਾਇਤ ਕਦੋਂ ਸ਼ੁਰੂ ਕੀਤੀ ਗਈ, ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਜਿਹੜਾ ਲੱਕੜ ਦਾ ਕੰਮ ਕਰਦੇ ਨੇ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਮੇਰੇ ਬਾਬਾ ਜੀ ਕੰਮ ਕਰਦੇ ਸੀ ਕਿਰਪਾਨਾਂ ਦਾ, ਉਹਦੇ ਵਿੱਚ ਬਾਅਦ ਵਿੱਚ ਜਦੋਂ ਇਹਨਾਂ ਨੂੰ ਪਤਾ ਲੱਗਾ ਵੀ ਕਿਰਪਾਨਾਂ ਕੰਮ ਕਰਦੇ ਨੇ, ਇਹ ਕੰਮ ਕਰਨ ਲੱਗ ਗਏ ਸੀਗੇ ਫਰਨੀਚਰ ਦਾ। ਫਰਨੀਚਰ ਦਾ ਕੰਮ ਕਰਦੇ ਕਰਦੇ ਮੁੜ ਕੇ ਇਹਨਾਂ ਨੂੰ ਮੈਂ ਜਦੋਂ ਗੱਲ ਕੀਤੀ ਕਿ ਮੇਰੇ ਜਿਹੜੇ ਬਾਪੂ ਜੀ ਸੀਗੇ ਉਹ ਕਿਰਪਾਨਾਂ ਬਣਾਉਂਦੇ ਸੀਗੇ, ਆਹ ਕਿਰਪਾਨਾਂ ਬਣਾਉਂਦੇ, ਜਦੋਂ ਇਹਨਾਂ ਨੂੰ ਗੱਲ ਦੱਸੀ ਤਾਂ ਇਹਨਾਂ ਦੇ ਮਨ 'ਚ ਸ਼ੌਂਕ ਉੱਠਿਆ, ਬੱਚਾ ਉਹ ਕਿਰਪਾਨਾਂ ਬਣਾਉਂਦੇ ਸੀ, ਅਤੇ ਸਾਨੂੰ ਵੇਖਿਆ ਮੈਂ ਕਿਹਾ ਜੀ ਮੇਰੇ ਬਾਪੂ ਜੀ ਬਾਬਾ ਜੀ ਕੰਮ ਕਰਦੇ ਸੀਗੇ। ਉਹਨਾਂ ਨੇ ਮੁੜ ਕੇ ਆਖਿਆ ਚਲੋ ਜੀ ਇਹਨਾਂ ਬੱਚਿਆਂ ਦੋਨਾਂ ਨੇ ਸਲਾਹ ਕੀਤੀ ਵੀ ਜੇ ਇਹਨਾਂ ਦੇ ਡੈਡੀ ਦੇ ਬਾਬਾ ਜੀ ਇਹ ਕੰਮ ਕਰਦੇ ਸੀ ਤਾਂ ਆਪਾਂ ਥੋੜ੍ਹਾ ਕੰਮ ਹੋਰ ਵਧਾਈਏ। ਮੈਂ ਠੀਕ ਹੈ ਤੁਸੀਂ ਵਧਾਓ। ਇਹ ਕਹਿੰਦੇ ਜੀ ਮੈਨੂੰ ਕਹਿੰਦੇ ਜੀ ਆਪਾਂ ਇਹਨਾਂ ਕਿਰਪਾਨਾਂ ਦਾ ਮਿਆਨ ਬਣਾਉਣਾ ਕਰੀਏ, ਮਿਆਨ ਬਣਾਉਣੇ ਚਲੇ ਲੱਕੜ ਦੇ ਕੰਮ। ਮੈਂ ਬੜੀ ਖੁਸ਼ੀ ਦੀ ਗੱਲ ਆ, ਇਹਦੇ ਨਾਲ ਕੰਮ ਹੋਰ ਵਧੂਗਾ, ਨਾਲ ਸਾਡੇ ਬਾਪੂ ਜੀ ਦੀ ਯਾਦ ਹੋਰ ਵਧੇਗੀ। ਉਹਨਾਂ 'ਚੋਂ ਫਿਰ ਇਹਨਾਂ ਨੇ ਵਧੀਆ ਲੱਕੜ ਜਿਸ ਤਰ੍ਹਾਂ ਸਾਗਵਾਨ ਆ, ਕਾਲੀ ਟਾਹਲੀ ਆ, ਹੋਰ ਜਿਹੜਾ ਕੰਮ ਹੈਗਾ ਇਹਨਾਂ ਕੰਮ ਸ਼ੁਰੂ ਕੀਤਾ, ਅਤੇ ਸਾਰਾ ਪਰਿਵਾਰ ਇਕੱਠੇ ਰਹਿੰਦੇ ਹਾਂ। ਬੜੇ ਪਰਿਵਾਰ ਬੱਚੇ ਠੀਕ ਠਾਕ ਨੇ, ਗਾਂਹ ਪਰਿਵਾਰ ਠੀਕ ਕੰਮ ਕਰਦੇ, ਬਹੁਤ ਸੋਹਣਾ ਕੰਮ ਕਰਦੇ ਆ। ਇਹਦੇ 'ਚੋਂ ਜਿੱਥੇ ਜਿੱਥੇ ਕੰਮ ਆਉਂਦਾ ਫਿਰ ਮੈਂ ਇਹਨਾਂ ਨੂੰ ਇਹ ਕਿਹਾ, ਮੈਂ ਕਿਹਾ ਤੁਸੀਂ ਜਿਹੜਾ ਕੰਮ ਕਰਨਾ ਇਹ ਹੁਣ ਤੁਹਾਡੀ ਆ ਸਿਰਦਰਦੀ, ਤੁਸੀਂ ਕੰਮ ਕਰੋ। ਅਤੇ ਤੁਸੀਂ ਮੈਨੂੰ ਇੰਨਾ ਬੜਾ ਸ਼ੌਂਕ ਹੋ ਗਿਆ ਕਿ ਮੈਂ ਕੰਮ ਨੂੰ ਗਾਂਹ ਵੇਖਾਂਗਾ। ਹਾਂ ਜਦੋਂ ਕੋਈ ਕੰਮ ਆਉਂਦਾ, ਕੰਮ ਕਰਨ ਲੱਗਦੇ, ਕੋਈ ਆਰਡਰ ਆਉਂਦਾ, ਉਸੇ ਵਕਤ ਮੈਨੂੰ ਦੱਸਦੇ ਵੀ ਡੈਡੀ ਆਹ ਕੰਮ ਆਇਆ ਜੇ। ਮੈਂ ਬੜੇ ਸ਼ੌਂਕ ਨਾਲ ਧੰਨਵਾਦ ਕਰਦਾ, ਇਹਨਾਂ ਦਾ ਦਿਲ ਹੋਰ ਵੱਧ ਜਾਂਦੇ। ਬੜੀ ਖੁਸ਼ੀ ਹੋਈ ਤੁਹਾਡੇ ਨਾਲ ਗੱਲ ਕਰਕੇ ਜੀ। ਸਰਦਾਰ ਸੰਤੋਖ ਸਿੰਘ ਜੀ ਇਹਨਾਂ ਦੱਸਿਆ ਵੀ ਜਿਹੜਾ ਮੇਰਾ ਕੰਮ ਸੀ ਮੇਰੇ ਪਿਤਾ ਜੀ ਕਰਦੇ ਸੀ, ਲੇਕਿਨ ਇਹਨਾਂ ਨੂੰ ਇਹ ਖਾਹਿਸ਼ ਸੀ ਵੀ ਮੇਰੇ ਜਿਹੜੇ ਬੱਚੇ ਇਹ ਕੰਮ ਕਰਨ ਵੀ ਕਿਰਪਾਨਾਂ ਉੱਪਰ ਜਿਹੜੇ ਮਿਆਨਾ ਚੜ੍ਹਾਉਣ ਦਾ। ਅਤੇ ਅੱਜ ਇਹੋ ਜਿਹੀ ਇਹਨਾਂ ਦੀ ਪਰੰਪਰਾ ਚੱਲਦੀ ਪਈ ਹੈ। ਅਤੇ ਇਹਨਾਂ ਨੇ ਇਹੋ ਦੱਸਿਆ ਵੀ ਜਿਹੜੇ ਮੇਰੇ ਸਰਦਾਰ ਦਵਿੰਦਰ ਸਿੰਘ ਦੱਸਿਆ ਵੀ ਮੇਰੇ ਬੱਚੇ ਨੇ ਹਾਲੇ ਛੋਟੇ ਨੇ, ਲੇਕਿਨ ਜੇ ਉਹ ਵੱਡੇ ਹੁੰਦੇ ਆ ਤਾਂ ਮੈਂ ਉਹਨਾਂ ਨੂੰ ਇਸੇ ਹੀ ਲਾਈਨ 'ਚ ਪਾਵਾਂਗਾ, ਇਸੇ ਪ੍ਰੋਫੈਸ਼ਨ 'ਚ ਪਾਵਾਂਗਾ। ਕੈਮਰਾਮੈਨ ਸੁਖਜਿੰਦਰ ਨਾਲ ਕੁਲਦੀਪ ਸਿੰਘ ਦੀਪਾ, ਸਾਂਝਾ ਟੀਵੀ, ਤਰਨ ਤਾਰਨ।